ਦਰਸ਼ਕੋ ਅੱਜ ਮੈਂ ਹਰੀਕੇ ਪੱਤਨ ਵਿਖੇ ਆਇਆ ਹਾਂ। ਹਰੀਕੇ ਪੱਤਨ ਉਹ ਜਗ੍ਹਾ ਜਿੱਥੇ ਸਤਲੁਜ ਤੇ ਬਿਆਸ ਦੋ ਦਰਿਆ ਆਪਸ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਇੱਥੋਂ ਪਾਣੀ ਨਹਿਰਾਂ ਬਣਾ ਕੇ ਮੋੜ ਦਿੱਤਾ ਜਾਂਦਾ ਹੈ। ਜੇ ਮੈਂ ਗੱਲ ਕਰਾਂ, ਤੁਸੀਂ ਪਾਣੀ ਦਾ ਪੱਧਰ ਵੇਖ ਰਹੇ ਹੋ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ ਆ। ਵਧੇ ਹੋਏ ਪੱਧਰ ਦੇ ਕਰਕੇ ਨਹਿਰਾਂ ਦੇ ਵਿੱਚ ਵੀ ਪਾਣੀ ਬਹੁਤ ਜਾ ਰਿਹਾ ਆ, ਪਰ ਪਾਣੀ ਜ਼ਿਆਦਾ ਆਉਣ ਕਰਕੇ ਅੱਗੇ ਪਾਣੀ ਛੱਡਣਾ ਪੈ ਗਿਆ। ਇਹ ਪਾਣੀ ਫਿਰੋਜ਼ਪੁਰ ਫਾਜ਼ਿਲਕਾ ਏਰੀਏ ਨੂੰ ਮਾਰ ਕਰਦਾ ਹੋਇਆ ਪਾਕਿਸਤਾਨ ਦੇ ਵਿੱਚ ਪੁੱਜਦਾ ਹੈ। ਅੱਜ ਜਦੋਂ ਮੈਂ ਪਿੰਡਾਂ ਦੇ ਵਿੱਚ ਗਿਆ ਮਾਂ ਤੇ ਮੈਂ ਮਹਿਸੂਸ ਕੀਤਾ ਹੈ ਵੀ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਅਸਲ ਦੇ ਵਿੱਚ ਫਸਲ ਤਬਾਹ ਨਹੀਂ ਹੁੰਦੀ, ਕਿਸਾਨ ਦੇ ਸੁਪਨੇ ਤਬਾਹ ਹੋ ਜਾਂਦੇ ਨੇ, ਉਹਦੀਆਂ ਖੁਸ਼ੀਆਂ ਤਬਾਹ ਹੋ ਜਾਂਦੀਆਂ ਨੇ, ਉਹਦੇ ਚਾਅ ਤਬਾਹ ਹੋ ਜਾਂਦੇ ਨੇ। ਉਹਨੇ ਬੜਾ ਕੁਝ ਸੋਚਿਆ ਹੁੰਦਾ ਹੈ ਵੀ ਆਹ ਫਸਲ ਜਦੋਂ ਜਵਾਨ ਹੋਵੇਗੀ, ਪੱਕ ਜਾਵੇਗੀ, ਇਹਦੇ ਨਾਲ ਮੈਂ ਆਪਣੀ ਧੀ ਦਾ ਵਿਆਹ ਕਰਾਂ।